पंजाब दे माननीय मुख्यमंत्री सरदार चरणजीत सिंह चन्नी साहब जां सरदार एलानजीत सिंह उर्फ विश्वासजीत सिंह उन्होंने लंबी चौड़ी जिहड़ी है प्रेस कॉन्फ्रेंस की सी। अज सारिया ही अखबारों के विच उन्होंने जिहड़े इश्तहार है वो पूरे पूरे सफ़े दे सारिया अंग्रेजी हिंदी पंजाबी सारिया अखबारों के विच उन्होंने जिहड़े इश्तहार है वो अज छपे है। पहला तो मैं हैरान सी कि इश्तहार दे उत्ते जिवें किसी के भोग के उत्ते जाइए ना तो दो डेटा पाइया होंदियां भी इन्नी नूं आए तो इन्नी नूं चले गए। इहदे थले भी दो डेटा पाइया होईआं सहुं चुकण दी मिति 20 सितंबर 2021 तो 2 दिसंबर 2021 तक इत्थे ही भोग पाता। ये जिहड़ा मैनीफेस्टो 2017 तो 2022 तक का जारी होया सी इहदा जिक्र करना विश्वासजीत चन्नी जी जां एलानजीत चन्नी जी जिहड़ा वह क्यों भुल गए क्योंकि इहदे विच चार तस्वीरां सी ते चलो एक तस्वीर का भोग पै गया बाकी तीन तो उत्थे है। ये जिहड़ा पंजाब की जनता नूं जिहड़ा मैनीफेस्टो दिता सी इहदे ते भी दो डेटा 2017 तो 2022 तक ते जिहड़ा हिसाब दिता इन्होंने वह दिता सहुं चुकन की मिति 20 सितंबर 2021 तो 2 दिसंबर 2021 तक। चन्नी साहब घट्टो घट अपने महकमे का तो 5 साल का दे दो क्योंकि जिहड़े महकमे दे तुसी मंत्री रहे हो उहदा भी तुसी जिहड़ा वह देना भुल गए। दूजी गल मैं पब्लिक रिलेशन महकमे नूं पुछना चाहुंना कि तुसी मुख्यमंत्री साहब नाल बेइंसाफी क्यों करदे हो जिहड़े एडे चंगे चंगे काम जिहड़े मुख्यमंत्री साहब ने कीते आ जिहड़े असली हाईलाइट होने चाहिए सी उन्हां दी तस्वीर दे नाल इन्नी ट्रांसपेरेंसी उन्होंने लियांदी आ कि जिहड़ी ईएनए चोरी विकदी सी शराब दीआं डिस्टिलरीआं तों जिहड़ी बाहर वह राजपुरा दे थाने दे विच मुंशी वेच रहा ये इन्नी ट्रांसपेरेंसी जिहड़ी चन्नी साहब ने लियांदी पंजाब दे एक्साइज डिपार्टमेंट दे विच ये मेजर प्राप्ति होनी चाहिए सी क्योंकि एक्सट्रा न्यूट्रल अलकोहल जिहड़ी डिस्टिलरी दे विच बनती है जितों अगे नजायज शराब बनती है 120 जाना पंजाब दे विच माझे दे विच जिहड़ा बहुत वड्डा कांड होया सी उहदे विच गईआं सी। उस तों बाद राजपुरे दे कोल कनौर दे विच जिहड़ी आ इलीगल शराब दी फैक्टरी फड़ी गई सी। उस तों बाद खन्ना दे कोल एक होर शराब दी इलीगल फैक्टरी फड़ी गई सी और उस वेले जिहड़े चीफ सैकटरी साहब ने जिहड़े उस वेले दे सी उन्होंने कहा सी कि सारा एक्साइज जिहड़ा इह चोरी हो रहा ते 5600 करोड़ रुपया रेवन्यू लॉस होया क्योंकि डिस्टिलरियां दे विच्चों जिहड़ी आ ईएनए वह निकलती है तो वह सीधी जाके ढाबियां दे उत्ते विकदी सी उत्थों ड्रम भर के लै जांदे सी ते फिर नजायज़ शराब बनती सी फिर उहदे नाल मौतां भी हुंदियां सी बाकी सारा कुछ हुंदा सी। ये हुण छोटी जी प्राप्ति नहीं है कि चन्नी साहब ने जिहड़ी बाहर ढाबियां दे विकदी सी उहनूं हुण थाणियां दे विच लैंदा ते एएसआई सरबजीत सिंह दा इक दा नाम भी विच आया उत्थे लिखिया कि रिपीटडली जिहड़ी आ उत्थे राजपुरे थाणे दे विच लगातार ईएनए विकदी सी। एक तां मैं पहला पुछना चाहुंना कि एक सरकार ने कमेटी बनाई सी एक सिस्टम बनिया सी फूल प्रूफ ईएनए दी डिलीवरी दा कि किस तरीके वह चलेगी डिस्टिलरी तो ते किस तरीके बॉटलिंग प्लांट तक पहुंचेगी की उहदे चैक्स होणगे
सारा कोई सिस्टम के महकमे दे पूरा रिकॉर्ड दे उत्ते होएगा कित्थे ट्रक चल गया कित्थे ट्रक रुकया किवें गया। हुण राजपुरे थाने च पहुंचदी आ ये कला सरबजीत सिंह तो लैके नहीं आया ये हुण किहड़े किहड़े नवे एम एल ए साहबान जिन्हां दी एड्डी वड्डी कंट्रीब्यूशन है किहड़े किहड़े कांग्रेस के मंत्री साहबान जिन्हां दा इन्हां नूं आशीर्वाद आ उन्हां दे नाम जिहड़े आ हले तक पब्लिक नहीं होए। मैं उम्मीद करदा कि सरदार अलानजीत सिंह चन्नी जी उर्फ विश्वासजीत सिंह चन्नी जी जनता का विश्वास कायम करते हुए कल नूं इश्तिहार दे के उन्हां एमएलए साहबान ते मंत्री साहबान दे नाम जनतक करनगे जिन्हां दे राही राजपुरे दे विच जिहड़ी है थाने दे विच। इस गल दी मैं वधाई रंधावा साहब नूं भी देना क्योंकि होम मिनिस्टर ने देखो कुछ ना कुछ तो सुधार होया ना ढाबे ते कुछ होर भी गलत चीज़ मिलाई जा सकती सी एटलीस्ट जदों थाने दे विचों चीज़ मिलती है तो कुछ ना कुछ उत्ते आपां इतबार कर सकते हैं। विश्वास जीत ने विश्वास तो कायम किया लोगों का पर इहदे च बाकी बड़ी वड्डी हुण खिलार रह गया कि अखबारों दी खबरां तो छप गईआं इहदी जिम्मेवारी कौन लऊगा कि वह जिहड़ा सिस्टम सारा टैंपर होया वह किवें होया ते उस डिस्टिलरी का नाम कौन दसूगा जिस डिस्टिलरी के राही हुण भी थाने के थ्रू ये सेवा जिहड़ी है ये पंजाब की जनता की कीती जा रही है क्योंकि उदों भी असीं डिस्टिलरियां का नाम पुछदे सी भी 120 बंदे शराब के नाल मर गए असी डिस्टिलरी का नाम पुछते सी कि डिस्टिलरियां दसो किहड़े मंत्री दी किहड़े एमएलए दी डिस्टिलरी है जिथों ये जिहड़ी है ईएनए लीक हुंदी है वह ना तो नहीं दस्या गया तो यह कह दिता गया कि असी सारा सिस्टम फूल प्रूफ कर दिता यदि हुण ऑडिटिंग इन्नी जबरदस्त महकमे ने की है कि एक ड्रॉप भी ईएनए का हुण समगल नहीं हो सकेगा तो समगलिंग कित्थे हुंदी रही राजपुरे दे एक तो यह दसा जाए एक बाकी जो जो थाने तो जिन्हों तो यह सेवा उपलब्ध है एको थाना तो नहीं हो सकता ना कि सारे पंजाब सप्लाई करता है तो मैं होम मिनिस्टर साहब न पूछता कि होर कि थाने पर यह सेवा उपलब्ध कराई है वह भी नाम जनतक किया जाना चाहिए हूँ तक यह नहीं हो सकता कि कला एक ASI एक थानेदार थानेदार यह काम करते रहे हो। तीजी गल है बड़ी बारी सरकार ने फैसले किए वे वे कि कोई भी ये पुराने मुंशी दूजे एक थाने ज्यादा देर रह नहीं सकते तो गृह मंत्री जी ये भी दसन की कृपालता कर किपा सी कि इन्ने साल तो उ राजपुरे का एरिया उत्थे का ही जोड़ा मुंशी है तो उत्थे जोड़ा SHO है ये इन्नी देर लंबी देर उन्हों की पोस्टिंग उत्थे रही ये वास्ते कांग्रेस के MLA साहबान कि कांग्रेस के मंत्री साहबान उन्हों का की योगदान है ये जनता को विश्वास दवाना बहुत जरूरी है वो वास्ते भी उन्होंने काम जोड़ा वो करना चाहिए। दूजी गल है कि किसानी का जोड़ा है वो ये तो शुक्र है कि चलो 3 बिल रद्द हो गए MSP की गरंटी का हले डिमांड जारी है पर हुण पंजाब सरकार की वारी सी कि जोड़ा 90,000 करोड़ का कर्जा माफ ते जेड़ा 20 सितंबर तो लैके किन्ना कर्जा माफ होया साहब हुण आड़ियां उतरियां फोटो तो भी बाहर हो गए सोनिया गांधी तो भी बाहर हो गए राहुल गांधी तो भी बाहर हो गए एक इहदे च जिक्र नहीं कीता भी किन्नियां नौकरियां घर घर दे विच दित्तियां गईआं ना पिछले साल का उदों पर हुण नतीजा उन्हां दा सिफर निकलिया किसी भी इश्तिहार दे विच जिहड़ा ना नौकरी का ना दूजा एक टोटल कर्जा पंजाब सर किन्ना हो गया उहदा भी ऐलान मुख्यमंत्री साहब ने नहीं किया इहदा ऐलान ही करना सी ये तो उन्होंने उम्मीद की जाती है ना घट्टो घट क्योंकि जिन्ना विधानसभा तक सीगा वो 3 लाख करोड़ तक का पहुँच गया सी हुण बाद च वधिया किन्ना 3.5 के करीब असी सुनते हैं 3.5 लाख करोड़ हो गया तो वह भी ऐलान जिहड़ा वह करना जिहड़ा वो भुल गए और दूजी हुण मैं जिहड़े है तो बड़ा लम्मा चंगा पर मुख्यमंत्री के ऐलान की हालत यह है कि जो ऐलान 100 प्रवान बाकी सारे ढट्ठे खूह च जाण
ਐਲਾਨ ਇੱਕ ਵਾਰੀ ਕਰਨਾ, ਐਲਾਨ ਕਰ ਦਿਓ ਤੇ ਉਦੋਂ ਬਾਅਦ ਭਾਵੇਂ ਸਾਰਾ ਕੁਝ ਠੱਠੇ ਖੂਹ 'ਚ ਜਾਵੇ, ਉਹਦਾ ਮੁੱਖ ਮੰਤਰੀ ਸਾਹਿਬ ਨੂੰ ਫਿਕਰ ਨਹੀਂ। ਐਲਾਨ ਕੀ ਹੋ ਰਿਹਾ? ਪਹਿਲਾਂ ਤਾਂ ਇਹ ਲਿਖ ਦਿੱਤਾ ਕਿ 1500 ਕਰੋੜ ਦੀ ਰਾਹਤ ਬਿਜਲੀ ਬੋਰਡ ਨੂੰ ਦੇ ਦਿੱਤੀ ਹੈ, ਜਿਹੜੇ ਕਹਿੰਦੇ ਸੀ ਵੀ ਜਿਹੜੇ ਡਿਫਾਲਟਰਾਂ ਦੇ ਬਿੱਲ ਨਹੀਂ ਲੈਣੇ। ਅਤੇ ਮੈਂ ਵਿਸ਼ਵਾਸ ਜੀ ਨੂੰ ਪੁੱਛਦਾ ਵੀ ਵਿਸ਼ਵਾਸ ਤਾਂ ਆਉਂਦਾ ਜੇ 1500 ਕਰੋੜ ਦੀ ਐਂਟਰੀ ਦਿਖਾਉਂਦੇ ਕਿ ਇਹ ਪੰਜਾਬ ਦੇ ਖਜ਼ਾਨੇ 'ਚੋਂ ਬਿਜਲੀ ਬੋਰਡ ਦੇ ਦਫ਼ਤਰ ਪਹੁੰਚ ਗਈ। ਅੱਜ ਬਿਜਲੀ ਬੋਰਡ ਦੇ ਦਫ਼ਤਰ ਦੀ ਇਹ ਹਾਲਤ ਹੈ। ਮੈਂ ਤੁਹਾਨੂੰ ਹੁਣੇ ਕਹਿੰਦਾ, ਕਿਸੇ ਪੰਜਾਬ ਦੇ ਐਸਟੀਓ, ਐਕਸੀਅਨ, ਐਸਸੀ, ਚੀਫ ਇੰਜੀਨੀਅਰ ਨੂੰ ਫੋਨ ਕਰ ਲਓ, ਸਾਰੇ ਹੜਤਾਲ 'ਤੇ ਆ, ਸਾਰਿਆਂ ਦੇ ਟੈਲੀਫੋਨ ਉਹਨਾਂ ਨੇ ਬੰਦ ਕੀਤੇ ਹੋਏ ਆ। ਮਹਿਕਮੇ ਵਾਲੇ ਤਾਂ ਵਿਚਾਰੇ ਡਰਦੇ, ਫੋਨ ਨਹੀਂ ਖੋਲ੍ਹਦੇ ਵੀ ਲੋਕ ਗਾਲਾਂ ਨਾ ਕੱਢਣ। ਉਹ ਸ਼ਰਮ ਦੇ ਮਾਰੇ ਸਿਸਟਮ ਤੋਂ ਤੰਗ ਆ ਕੇ, ਪਰੇਸ਼ਾਨ ਹੋ ਕੇ ਆ ਪੰਜਾਬ ਸਟੇਟ ਜਿਹੜੀ ਉਹਨਾਂ ਦੀ ਇੰਜੀਨੀਅਰਿੰਗ ਐਸੋਸੀਏਸ਼ਨ ਹੈ, ਉਹਨਾਂ ਨੇ ਐਡੀ ਵੱਡੀ ਚਿੱਠੀ ਲਿਖੀ ਹੈ ਵੀ ਤੁਸੀਂ ਦੱਸੋ ਵੀ ਸਾਨੂੰ ਤਾਂ ਆਪਣਾ ਸਿਸਟਮ ਇੰਨਾ ਬੇੜਾ ਗਰਕ ਗਿਆ ਕਿ ਬੰਦਿਆਂ ਦੇ ਕੰਮ ਕਰਦੇ ਜਾਨ ਦਾ ਖਤਰਾ ਬਣਿਆ ਪਿਆ। ਜੋ ਸਾਨੂੰ ਸਮਾਨ ਚਾਹੀਦਾ ਸੀ ਡਿਊਟੀਆਂ ਕਰਕੇ ਉੱਥੇ ਸੇਫਟੀ ਵਾਸਤੇ, ਜੋ ਲੋਕਾਂ ਦੀ ਸੇਵਾ ਵਾਸਤੇ ਸਾਨੂੰ ਚੀਜ਼ਾਂ ਚਾਹੀਦੀਆਂ ਸੀ ਖਰੀਦਣ ਵਾਸਤੇ, ਕਿਸੇ ਦਾ ਟੈਂਡਰ ਨਹੀਂ ਹੋਇਆ, ਕੋਈ ਚੀਜ਼ ਨਹੀਂ ਮਿਲਦੀ, ਅਤੇ ਅਸੀਂ ਦੱਸੋ ਵੀ ਉੱਥੇ ਕੰਮ ਕਿਹੜੇ ਹਿਸਾਬ ਨਾਲ ਕਰੀਏ। ਸਾਰਾ ਇੰਜੀਨੀਅਰਿੰਗ ਡਿਪਾਰਟਮੈਂਟ, ਸਾਰੇ AE, ਐਸਟੀਓ, ਐਕਸੀਅਨ ਸਭ ਟੋਟਲ ਹੜਤਾਲ 'ਤੇ ਨੇ, ਉਹਨਾਂ ਨੇ ਫੋਨ ਬੰਦ ਕੀਤੇ ਹੋਏ ਆ। ਵੀ ਮਹਿਕਮੇ ਦੀ ਹਾਲਤ ਤਾਂ ਇਹ ਆ ਵੀ ਉਹ ਵਿਚਾਰੇ ਫੋਨ ਵੀ ਨਹੀਂ ਖੋਲ੍ਹਦੇ, ਜਿਵੇਂ ਉਧਾਰ ਵਾਲੇ ਨੂੰ ਡਰ ਹੁੰਦਾ ਵੀ ਜਦੋਂ ਫੋਨ ਖੋਲ੍ਹਿਆ ਫਿਰ ਫੋਨ ਆ ਜਾਣਾ ਵੀ ਪੈਸੇ ਕਦੋਂ ਦੇਣੇ, ਉਹਨਾਂ ਦੇ ਨਾਲ ਟੈਲੀਫੋਨ ਬੰਦ ਆ। ਤੁਸੀਂ ਚੈੱਕ ਕਰ ਲਓ ਅੱਜ ਕਿਸੇ, ਮੈਂ ਪਰਸੋਂ ਕੁਦਰਤੀ ਕਿਸੇ ਦਾ ਫੋਨ ਕਰਨਾ ਸੀ, ਮੈਂ ਸਾਰਿਆਂ ਨੂੰ ਕਰੀ ਗਿਆ, ਅਤੇ ਫਿਰ ਮੈਨੂੰ ਪਤਾ ਲੱਗਿਆ ਵੀ ਉਹ ਤਾਂ ਬੜੇ ਦਿਨਾਂ ਦੀ ਉਹਨਾਂ 'ਤੇ ਫੋਨ ਬੰਦ ਕਰਕੇ ਹੜਤਾਲ ਕੀਤੀ ਹੋਈ ਹੈ ਵੀ ਅਸੀਂ ਕਿਸੇ ਨੂੰ ਵਿਚਾਰੇ ਸਾਰਿਆਂ ਨੇ ਫੋਨ ਬੰਦ ਕੀਤੇ ਹੋਏ ਵੀ ਸਾਡੀ ਪਹਿਲਾਂ ਗੱਲ ਸੁਣੋ, ਸਾਡੀ ਮੈਨੇਜਮੈਂਟ ਗੱਲ ਨਹੀਂ ਸੁਣਦੀ। ਅਤੇ ਮੈਨੇਜਮੈਂਟ ਕਿਉਂ ਨਹੀਂ ਗੱਲ ਸੁਣਦੀ ਵੀ ਐਲਾਨ ਜੀਤ ਜੀ ਐਲਾਨ ਕਰ ਦਿੰਦੇ ਆ ਅਤੇ ਪੈਸੇ ਭੇਜਣੇ ਥੱਲੇ ਉਹ ਮਨਪ੍ਰੀਤ ਬਾਦਲ ਜੀ ਨਾ ਕਰ ਦਿੰਦੇ ਆ? ਪਹਿਲੀ ਤਾਂ ਗੱਲ ਦੱਸੋ ਨਾ ਵੀ ਇਹ ਕੰਮ ਚੱਲੂਗਾ ਕਿੱਦਾਂ? ਵੀ ਠੱਗੀ ਮਾਰਨ ਦੇ ਹੋਰ ਵੀ ਤਰੀਕੇ ਹੁੰਦੇ ਆ, ਆਹ ਕਿਹੜੀ ਠੱਗੀ ਆ? ਭਾਈ ਉਹਨਾਂ ਨੂੰ ਕਹਿ ਦਿਓ ਕਿ ਬਿੱਲ ਦੇ ਉੱਤੇ ਲਿਖ ਦਿਓ ਨਾਲ ਵਿਸ਼ਵਾਸ ਕਿੱਦਾਂ ਪੈਦਾ ਹੋਏਗਾ, ਕੱਲ੍ਹ ਨੂੰ ਹੋਰ ਨਵਾਂ ਨਾ ਵਿਸ਼ਵਾਸ ਘਾਤ ਜੀ ਤਾਂ ਰੱਖਣਾ ਪਊਗਾ, ਫਿਰ ਨਾਮ ਹੀ ਬਦਲਦੇ ਰਹਿਣਗੇ, ਕੁਛ ਕਿਸੇ ਦਾ ਖੜੋ ਨਾ। ਹੁਣ ਜੇ ਵਿਸ਼ਵਾਸ ਤੁਸੀਂ ਕਹਿੰਦੇ ਹੋ ਲੋਕਾਂ ਦਾ ਜਿਤਨਾ, ਅਤੇ ਇਹ ਪੈਸੇ ਦਿਓ, ਪੈਸਾ ਦਿੱਤਾ ਨਹੀਂ, ਬਿਜਲੀ ਬੋਰਡ ਹੜਤਾਲ 'ਤੇ ਆ, ਅਤੇ ਐਲਾਨਜੀਤ ਨੇ ਨੰਬਰ 1 'ਤੇ ਜਿਹੜਾ ਛਾਪ ਦਿੱਤਾ ਕਿ ਅਸੀਂ 1500 ਕਰੋੜ ਦੀ ਰਾਹਤ ਦਿੱਤੀ। ਦੂਜਾ ਐਲਾਨ 3 ਰੁਪਏ ਯੂਨਿਟ ਬਿਜਲੀ ਦੇ ਕਹਿੰਦੇ ਅਸੀਂ ਸਸਤੀ ਕਰ ਦਿੱਤੀ। ਕੱਲ੍ਹ ਉਹਨਾਂ ਨੇ ਡਾਕੂਮੈਂਟ ਦਿਖਾਇਆ ਅਤੇ ਆਪ ਹੀ ਆਪਣੇ ਮੁਖਾਰਬਿੰਦ ਤੋਂ ਉਹਨਾਂ ਨੇ ਦੱਸਿਆ ਵੀ ਇਹ January 21 ਵਾਲਾ ਬਿੱਲ ਉਹਦੇ 'ਚ ਆਏਗਾ। ਅਸੀਂ ਵੀ ਇਹੀ ਕਹਿੰਦੇ ਸੀ ਵੀ ਅਖੀਰਲਾ ਬਿੱਲ ਠੱਗੀ ਮਾਰਨ ਵਾਸਤੇ ਲੋਕਾਂ ਦੀ, ਅਤੇ ਜਿਹੜੇ 58 ਮਹੀਨੇ 35% ਵਧਾ ਕੇ ਲਏ ਉਹ ਵੀ ਦੱਸੋ ਐਲਾਨਜੀਤ ਜੀ ਵੀ ਉਹਦੇ ਵਾਸਤੇ ਕੌਣ ਜ਼ਿੰਮੇਵਾਰ? ਜਿਹੜੀ ਡੇਟ ਤੋਂ ਐਲਾਨ ਕੀਤਾ ਉੱਥੇ ਵੀ ਨਹੀਂ ਰਹੇ, ਪਹਿਲਾਂ ਤਾਂ ਬਣਦਾ ਹੀ ਨਹੀਂ ਸੀ, ਐਲਾਨ ਕਰਨਾ ਸੀ ਤਾਂ ਪਿੱਛੋਂ ਤੋਂ ਕਰਦੇ। ਜਿਹੜੀ ਡੇਟ ਤੋਂ ਕੀਤਾ ਹੁਣ ਕਹਿੰਦੇ ਇਹ 2021 ਵਾਲੇ ਬਿੱਲ 'ਚ ਆਊਗਾ, ਅਤੇ ਇਲੈਕਸ਼ਨ ਕਦੋਂ? 2022 ਵਾਲੇ 'ਚ, ਜਨਵਰੀ 'ਚ। ਅਤੇ ਇਲੈਕਸ਼ਨ ਕਦੋਂ ਹੈ ਜੀ? ਜਨਵਰੀ 'ਚ ਵੋਟਾਂ ਪੈ ਜਾਣਗੀਆਂ ਅਤੇ ਫਿਰ ਲੋਕ ਜਾ ਕੇ ਮੁੱਖ ਮੰਤਰੀ ਸਾਹਿਬ ਨੂੰ ਲੱਭਣਗੇ। ਇਹ ਇਹਨਾਂ ਦਾ ਦੂਜਾ ਐਲਾਨ ਹੈ। ਤੀਜਾ ਹੈਗਾ ਕਿ ਬਿਜਲੀ ਦੇ ਖਰੀਦ ਸਮਝੌਤੇ ਕਹਿੰਦੇ ਰੱਦ ਕਰ ਦਿੱਤੇ। ਆਹ ਦੇਖੋ ਜਿਹੜਾ ਬਿੱਲ ਵਿਧਾਨ ਸਭਾ ਦੇ ਵਿੱਚ ਪੇਸ਼ ਹੋਇਆ, ਇਹ ਜਿਹੜਾ 40 ਨੰਬਰ ਉਹਨਾਂ ਨੇ ਕਿਹਾ ਬਿੱਲ, ਇਹ ਬਿੱਲ ਪਾਸ ਕੀਤਾ। ਮੈਨੂੰ ਦੱਸੋ ਇਹ 'ਚ ਕਿੱਥੇ ਸਮਝੌਤੇ ਰੱਦ ਕੀਤੇ ਆ? ਸੜਕਾਂ ਦੇ ਉੱਤੇ ਤਾਂ ਹੋਰਡਿੰਗ ਲੱਗ ਗਏ, ਇਹਦੇ ਵਿੱਚ ਵੀ ਛਪ ਗਿਆ, ਪਰ ਇਹਦੇ 'ਚ ਇੱਕ ਵੀ ਮੈਨੂੰ ਦੱਸ ਦਿਓ ਜਿਹੜਾ ਵਿਧਾਨ ਸਭਾ ਦੇ ਵਿੱਚ ਐਡਾ ਵੱਡਾ ਤੁਸੀਂ ਡਾਕੂਮੈਂਟ ਪੇਸ਼ ਕੀਤਾ, ਇਹਦੇ 'ਚ ਇੱਕ ਵੀ ਥਾਂ 'ਤੇ ਤੁਸੀਂ ਇਹ ਨਹੀਂ ਲਿਖਿਆ ਕਿ ਇਹ ਸਮਝੌਤੇ ਰੱਦ ਕੀਤੇ ਜਾਂਦੇ। ਇਹ 'ਚ ਲਿਖਿਆ ਕਿ ਸਟੇਟ ਗਵਰਨਮੈਂਟ ਨੂੰ ਰਿਵਿਊ ਕਰਨ ਦੇ ਜਿਹੜੇ ਅਧਿਕਾਰ ਆ ਉਹ ਦੇ ਦਿਓ। ਫਿਰ ਇਹ ਦੱਸੋ ਕਿ ਇਸ਼ਤਿਹਾਰਾਂ ਦੇ ਉੱਤੇ ਹੁਣ ਤੁਸੀਂ ਪੈਸਾ ਲਗਾ ਕੇ ਅਤੇ ਜਨਤਾ ਦਾ ਪੈਸਾ ਜਿਹੜਾ ਉਹ ਹੋਰ ਜਿਹੜਾ ਤੁਸੀਂ ਕਿਉਂ ਵੇਸਟ ਕਰ ਰਹੇ ਹੋ? ਇਸੇ ਤਰ੍ਹਾਂ ਇਹ ਜਲ ਸਪਲਾਈ ਸਕੀਮਾਂ ਦਾ ਵੀ ਅਸੀਂ ਉਹਨਾਂ ਨੂੰ ਕਹਿਤਾ ਵੀ ਬਿੱਲ ਨਾ ਦਿਓ, ਵੀ ਤੁਸੀਂ ਤਾਂ ਕਹਿਤਾ ਸਕੀਮਾਂ ਚੱਲਣਗੀਆਂ ਕਿਵੇਂ ਜਿਹੜੇ ਉਹਨਾਂ ਦਾ ਤੁਸੀਂ ਕਿਹਾ ਉਹਨਾਂ ਨੂੰ ਜਿਹੜੇ ਪੈਸੇ ਚਾਹੀਦੇ ਆ
ਉਹਦੇ ਵਾਸਤੇ ਤੁਸੀਂ ਦੱਸੋ ਵੀ ਪ੍ਰਬੰਧ ਕੀ ਕੀਤਾ ਉਹਦਾ ਕੋਈ ਕਿਸੇ ਬਿੱਲ 'ਚ ਜ਼ਿਕਰ ਨਹੀਂ ਸ਼ਹਿਰੀ ਖੇਤਰਾਂ ਲਈ ਜਲ ਸਪਲਾਈ ਕਨੈਕਸ਼ਨਾਂ ਦੇ ਭਵਿੱਖ ਦੇ ਬਿਜਲੀ ਦੇ ਬਿੱਲ ਉਹ ਵੀ ਮਾਫ਼ ਕਰਦੇ ਭਵਿੱਖ ਦੇ ਵੀ ਜਿਹੜੇ ਜਨਵਰੀ ਤੋਂ ਬਾਅਦ ਆਉਣੇ ਆ ਚੰਨੀ ਸਾਹਿਬ ਅਗਲੀ ਸਰਕਾਰ ਦਾ ਵੀ ਕੰਮ ਕਰੀ ਜਾਂਦੇ ਵੀ ਉਹਨੂੰ ਕਿਤੇ ਕੰਮ ਨਾ ਕਰਨਾ ਪਵੇ ਸਾਰੇ ਉਹਦੇ ਫੈਸਲੇ ਜਿਹੜੇ ਸ਼ਹਿਰੀ ਜਿਹੜੇ ਟਿਊਬਵੈੱਲ ਚੱਲਦੇ ਆ ਉਹਨਾਂ ਦੇ ਵੀ ਭਵਿੱਖ ਦੇ ਬਿੱਲ ਜਿਹੜੇ ਇਲੈਕਸ਼ਨ ਤੋਂ ਬਾਅਦ ਆਉਣੇ ਆ ਉਹ ਚੰਨੀ ਸਾਹਿਬ ਨੇ ਜਿਹੜੇ ਆ ਉਹ ਬੰਦ ਕਰ ਦਿੱਤੇ ਆ ਇੱਕ ਹੋਰ ਬੜੀ ਵੱਡੀ ਪ੍ਰਾਪਤੀ ਹੈ ਰਮਾਇਣ ਮਹਾਂਭਾਰਤ ਅਤੇ ਭਗਵਤ ਗੀਤਾ ਅਧਿਐਨ ਸੈਂਟਰ ਦੀ ਸਥਾਪਨਾ ਇਹਦੇ ਥੱਲੇ ਲਿਖਿਆ ਸੈਂਟਰ ਸਥਾਪਨਾ ਕਰਨ ਲਈ ਉਚਿਤ ਸਥਾਨ ਦੀ ਖੋਜ ਕੀਤੀ ਜਾ ਰਹੀ ਹੈ ਦੇਖੋ ਛੋਟੀ ਜਿਹੀ ਪ੍ਰਾਪਤੀ ਹੈ ਕਿਤੇ ਉਹ ਇੱਕ ਪੰਜਾਬੀ ਦਾ ਮੁਹਾਵਰਾ ਕਹਿੰਦੇ ਸੀ ਨਾ ਵੀ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ ਪਈ ਹਾਲੇ ਥਾਂ ਦੀ ਖੋਜ ਕੀਤੀ ਜਾ ਰਹੀ ਹੈ ਤੇ ਐਲਾਨ ਕਰਕੇ ਵਿਸ਼ਵਾਸ ਜਨਤਾ ਨੂੰ ਦਵਾਤਾ ਵੀ ਅਸੀਂ ਜਿਹੜੀ ਹੈਗੀ ਹੈ ਰਮਾਇਣ ਦੀ ਮਹਾਂਭਾਰਤ ਦੀ ਭਗਵਤ ਗੀਤਾ ਦੀ ਇਹ ਸਾਰੀ ਖੋਜ ਦਾ ਅਧਿਐਨ ਕਰਨ ਵਾਸਤੇ ਇੱਕ ਸੈਂਟਰ ਬਣਾਉਣਾ ਉਹਦੇ ਵਾਸਤੇ ਜਿਹੜਾ ਇਹਨਾਂ ਨੇ ਕੀਤਾ ਚੇਅਰ ਪਤਾ ਨਹੀਂ ਕਿੰਨੀਆਂ ਕੁ ਸਥਾਪਿਤ ਕਰ ਦਿੱਤੀਆਂ ਤੇ ਪੈਸਾ ਕਿਸੇ ਚੇਅਰ ਵਾਸਤੇ ਕੋਈ ਐਲੋਕੇਟ ਕੀਤਾ ਉਹਦਾ ਕਿਤੇ ਜ਼ਿਕਰ ਨਹੀਂ ਚੇਅਰ ਦੇ ਲੈਣ ਹੋ ਗਏ ਜਿੰਨੇ ਭਗਤ ਨੇ ਜਿੰਨੇ ਮਹਾਂਪੁਰਸ਼ ਨੇ ਸਾਰਿਆਂ ਦੇ ਨਾਵਾਂ 'ਤੇ ਕਿਤੇ ਨਾ ਕਿਤੇ ਚੇਅਰ ਅਨਾਊਂਸ ਹੋ ਗਈ ਅਤੇ ਚੇਅਰ ਕਿਸੇ ਨੂੰ ਸਥਾਪਿਤ ਕਰਨ ਵਾਸਤੇ ਕੋਈ ਫੰਡ ਵੀ ਹੁੰਦਾ ਕੋਈ ਬਜਟ ਵੀ ਹੁੰਦਾ ਉਹ ਜਿੰਨੀਆਂ ਚੇਅਰ ਸਥਾਪਿਤ ਕੀਤੀਆਂ ਨੇ ਉਹ ਕਿਸੇ ਨੇ ਨਹੀਂ ਕੀਤੀਆਂ ਇੱਕ ਬੜਾ ਵੱਡਾ ਮਾਰਕਾ ਮਾਰਿਆ ਜੀ ਵੀ ਪੰਜਾਬ ਸਰਕਾਰ ਦੇ ਅਧੀਨ ਨੌਕਰੀਆਂ ਲਈ ਦਸਵੀਂ ਪੱਧਰ ਦੀ ਜਿਹੜੀ ਹੈਗੀ ਆ ਉਹ ਲਾਜ਼ਮੀ ਕਰ ਦਿੱਤੀ ਉੱਦਾਂ ਤਰੀਕ ਲਿਖੀ ਹੈ ਸਹੁੰ ਚੁੱਕ ਤੋਂ ਅਤੇ ਜਿਹੜਾ ਕੰਮ 1967 'ਚ ਹੋ ਗਿਆ ਸੀ ਪੰਜਾਬੀ ਭਾਸ਼ਾ ਐਕਟ ਦੇ ਵਿੱਚ ਉਹਦਾ ਕ੍ਰੈਡਿਟ ਲੈ ਰਹੇ ਜਦੋਂ ਤਾਂ ਬਾਕੀ ਸਰਕਾਰ ਦੀ ਜ਼ਿੰਮੇਵਾਰੀ ਆ ਉਹ ਤਾਂ ਸਹੁੰ ਚੁੱਕਣ ਦੀ ਮਿਤੀ ਤੋਂ ਆ ਅਤੇ ਜਿਹੜਾ ਕੰਮ ਪੰਜਾਬ ਭਾਸ਼ਾ ਐਕਟ ਦੇ ਵਿੱਚ 1967 'ਚ ਫਿਰ 2008 'ਚ ਅਮੈਂਡ ਹੋਇਆ ਉਹਦਾ ਕ੍ਰੈਡਿਟ ਵੀ ਇਸ ਇਸ਼ਤਿਹਾਰ ਦੇ ਵਿੱਚ ਚੰਨੀ ਸਾਹਿਬ ਨੇ ਐਲਾਨ ਕਰਕੇ ਲੈ ਲਿਆ ਵੀ ਇਹ ਵੀ ਮੈਂ ਕੀਤਾ ਵੀ ਦਸਵੀਂ ਤੱਕ ਦੀ ਪੰਜਾਬੀ ਦੀ ਇਹਨੂੰ ਪੁੱਛੋ ਵੀ ਕੋਈ ਇਹੋ ਜਿਹਾ ਰਿਕਰੂਟਮੈਂਟ ਪੰਜਾਬ ਦੀ ਦੱਸ ਦਿਓ ਵੀ ਜਿਹ 'ਚ ਦਸਵੀਂ ਤੱਕ ਪੰਜਾਬੀ ਦੀ ਕੰਡੀਸ਼ਨ ਲਾਜ਼ਮੀ ਨਾ ਹੁੰਦੀ ਹੋ ਕੋਈ ਇੱਕ ਵੀ ਦੱਸ ਦਿਓ ਕੋਈ ਸਿਲੈਕਸ਼ਨ ਉਸ ਤੋਂ ਬਿਨਾਂ ਹੁੰਦੀ ਹੋ ਜਾਂ ਭਾਸ਼ਾ ਵਿਭਾਗ ਦਾ ਸਰਟੀਫਿਕੇਟ ਪ੍ਰੋਡਿਊਸ ਕਰਨਾ ਪੈਂਦਾ ਜਾਂ ਦਸਵੀਂ ਤੱਕ ਪੰਜਾਬੀ ਦਾ ਲਾਜ਼ਮੀ ਕਰਨਾ ਪੈਂਦਾ ਇਹ ਮੁੱਖ ਮੰਤਰੀ ਸਾਹਿਬ ਦੇ ਐਲਾਨ ਨੇ ਫਿਰ ਜਿਹੜਾ ਵੱਡਾ ਐਲਾਨ ਉਹਨਾਂ ਨੇ ਕੀਤਾ ਸੀ ਜਿਹਦੇ 'ਤੇ ਪੰਜਾਬ ਦੀ ਜਨਤਾ ਨੇ ਵਿਸ਼ਵਾਸ ਨਹੀਂ ਕੀਤਾ ਇਸ ਕਰਕੇ ਨਹੀਂ ਕੀਤਾ ਕਿ ਗਰਾਊਂਡ 'ਤੇ ਹਾਲਤ ਬੜੀ ਵੱਖਰੀ ਹੈ ਕਿ ਰੇਤਾ ਦਾ ਕੰਮ ਕਹਿੰਦੇ 5 ਰੁਪਏ 5 ਕਿਊਬਿਕ ਫੁੱਟ ਅਸੀਂ ਕਰ ਦਿੱਤਾ ਅਤੇ ਬਾਜ਼ਾਰ 'ਚ ਅੱਜ ਜਾ ਕੇ ਪੁੱਛ ਲਓ 28 ਰੁਪਏ ਤੋਂ ਘੱਟ ਕਿਊਬਿਕ ਫੁੱਟ ਤੋਂ ਰੇਤਾ ਨਹੀਂ ਮਿਲਦੀ ਅਤੇ ਇਹ ਫਿਰ ਹੁਣ ਵਿਸ਼ਵਾਸ ਕਿੱਦਾਂ ਕਰਾਂਗੇ ਇਹ ਤਾਂ ਨਾ ਤਾਂ ਫਿਰ ਇਹਨਾਂ ਦੇ ਉੱਤੇ ਜਿਹੜੀ ਹੈਗੀ ਆ ਕਈ ਕੁਐਸਚਨ ਲੱਗਣੇ ਆ ਮੈਂ ਤਾਂ ਨਹੀਂ ਲਾਉਂਦਾ ਪਰ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਇਸ਼ਤਿਹਾਰ ਦਾ ਹਿੱਸਾ ਅੱਜ ਦਾ ਫਿਰ ਲਿਖ ਦਿੱਤਾ ਹਾਲੇ ਕਿ ਉਹਨਾਂ ਦੀ ਪਾਰਟੀ ਦਾ ਪ੍ਰਧਾਨ ਨਹੀਂ ਮੰਨਿਆ ਇੱਕ ਨਵੀਂ ਇੱਕ ਬਾਹਰ ਗੱਲ ਚੱਲੀ ਹੋਈ ਹੈ ਘਰ ਘਰ ਅੰਦਰ ਚੱਲੀ ਗੱਲ ਸਿੱਧੂ ਨਹੀਂ ਮੰਨਦਾ ਚੰਨੀ ਦੀ ਗੱਲ ਇਹ ਵੀ ਹੁਣ ਲੋਕਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਕਿਉਂਕਿ ਉਹਨੇ ਆਪ ਕਹਿ ਦਿੱਤਾ ਵੀ ਇਹ 5.5 ਰੁਪਏ ਕਹੀ ਜਾਂਦੇ ਆ ਬਾਹਰ 25 ਰੁਪਏ ਤੋਂ ਘੱਟ 30 ਰੁਪਏ ਤੋਂ ਘੱਟ ਕਿਤੇ ਨਹੀਂ ਮਿਲਦੀ ਅਤੇ ਅੱਜ ਫਿਰ ਐਲਾਨ ਮੁੱਖ ਮੰਤਰੀ ਸਾਹਿਬ ਕਰੀ ਜਾਂਦੇ ਆ ਇੱਕ ਹੋਰ ਭੁੱਲ ਗਏ ਇਹ ਮੈਂ ਕਹਿੰਦਾ ਪਬਲਿਕ ਰਿਲੇਸ਼ਨ ਵੀ ਮੁੱਖ ਮੰਤਰੀ ਸਾਹਿਬ ਨਾਲ ਪੂਰਾ ਇਨਸਾਫ਼ ਨਹੀਂ ਕਰਦਾ ਅੱਜ 100 ਰੁਪਏ ਕੇਬਲ ਵਾਲਾ ਉੱਧਰ ਕੀਤਾ ਉਹ ਹਾਲੇ ਲਿਖਿਆ ਨਹੀਂ ਇਸ਼ਤਿਹਾਰ 'ਚ ਕਿੱਡੀ ਵੱਡੀ ਗਲਤੀ ਆ ਉੱਥੇ ਵੀ ਸਿੱਧੂ ਸਾਹਿਬ ਵੱਖਰਾ ਕਹਿ ਗਏ ਸੀ ਕੁਛ ਉਹਨਾਂ ਦੀ ਵੀਡੀਓ ਤੁਸੀਂ ਸੁਣ ਲਈ ਉਹਨਾਂ ਨੇ ਕਿਹਾ ਵੀ ਇਹਦਾ ਸਟੇਟ ਗਵਰਨਮੈਂਟ ਦੇ ਪ੍ਰਿਵਿਊ ਦੇ ਵਿੱਚ ਹੀ ਨਹੀਂ 135 ਰੁਪਏ ਤਾਂ ਟਰਾਈ ਦਾ ਰੇਟ ਆ ਅਤੇ ਉਸ ਤੋਂ ਘੱਟ ਬਈ ਤੂੰ ਕਿੱਦਾਂ ਦੇ ਦੇਗਾ ਇਸ ਕਰਕੇ ਉਹ ਐਲਾਨ ਇੱਥੇ ਜਿਹੜਾ ਉਹ ਲਿਖਣਾ ਭੁੱਲ ਗਏ ਇੱਦਾਂ ਹੀ 6ਵੇਂ ਕਮਿਸ਼ਨ ਦਾ ਵੀ ਇਹਨਾਂ ਨੇ ਕਿਹਾ ਕਿ ਸਾਰਾ ਕੁਛ ਕਰ ਦਿੱਤਾ ਅਤੇ ਇਹਨਾਂ ਨੂੰ ਪੁੱਛੋ ਵੀ ਮੁਲਾਜ਼ਮਾਂ ਨੂੰ ਮਿਲਿਆ ਕੀ ਕੋਈ ਇਹੋ ਜਿਹਾ ਕੋਈ ਮਹਿਕਮੇ ਦਾ ਨਾਂ ਤਾਂ ਇੱਕ ਲਿਖ ਦਿਓ ਜਿਹੜਾ ਅੱਜ ਧਰਨੇ 'ਤੇ ਨਹੀਂ ਬੈਠਾ ਰਿਕਾਰਡ ਕਾਇਮ ਹੋ ਗਿਆ ਕਿ 10-10 ਕਿਲੋਮੀਟਰ ਦੇ ਧਰਨੇ ਪੰਜਾਬ 'ਚ ਲੱਗਦੇ ਆ ਮੋਹਾਲੀ ਤੋਂ ਨਿਕਲੋ ਅਤੇ ਰੋਪੜ ਤੱਕ ਧਰਨੇ ਹੀ ਧਰਨੇ ਹੁੰਦੇ ਆ ਵਿੱਚੋਂ ਲੱਭਣਾ ਪੈਂਦਾ ਵੀ ਕਿਹੜੇ ਜਥੇਬੰਦੀ ਕਿੱਥੇ ਬੈਠੀ ਹੈ ਪੂਰਾ ਉੱਥੇ ਹੋਲਾ ਮਹੱਲਾ ਸਾਰੇ ਇੱਥੋਂ ਮੋਹਾਲੀ ਤੋਂ ਲੈ ਕੇ ਅਤੇ ਰੋਪੜ ਤੱਕ ਬਣਿਆ ਹੋਇਆ ਅਤੇ ਮੁੱਖ ਮੰਤਰੀ ਸਾਹਿਬ ਜਿਹੜਾ ਅਗਲੀ ਸਰਕਾਰ ਨੂੰ ਹਦਾਇਤ ਕੀਤੀ ਹੈ ਇਹਦੀ ਜਿਹੜੀ ਆ ਪੇ ਕਮਿਸ਼ਨ ਦੀ ਇਹ ਮੈਂ ਮੰਨਦਾ ਕਿ ਉਹਨਾਂ ਨੇ ਅਗਲੀ ਸਰਕਾਰ ਨੂੰ ਹਦਾਇਤ ਕੀਤੀ ਹੈ ਵੀ ਜਿੰਨੇ 1000 ਕਰੋੜ ਆ ਉਹ ਅਗਲੀ ਸਰਕਾਰ ਤੁਹਾਨੂੰ ਆ ਕੇ ਦੇਵੇਗੀ
इस करके उहदे ते मैं एग्री करदा, पर इश्तिहार दे विच जिहड़ा सारा क्रैडिट है ये मुख्यमंत्री साहब ने जो लैन की कोशिश की है। इस करके मैं मुख्यमंत्री साहब नूं बेनती करदा भी थोड़ी बहुती अहुदे की लाज रहण दिओ, क्योंकि तुहाडे तों बाद इस कुर्सी ते किसी होर ने भी बैठना, ते इस नीवे पद्धर दे उत्ते तुसी राजनीति दा म्यार जिहड़ा ओ ना लैके आओ कि एक तां तुसी कीता कख नहीं, दूजा तुसी उल्टा जिहड़ा पब्लिक दा पैसा जिहड़ा हाले भी किसी चंगे काम लाया जा सकदा वो करोड़ों रुपए रोज जिहड़े आ उस धारां ते ला रहे। इहदा कंपीटीशन चल पिया कि दिल्ली वाला झूठ बोलन ते उहने सारी मशीनरी लाती ते एक पंजाब दी, हुण दोनां मशीनरियां दा इस वेले जोर लग्या होया भी कि वध झूठ जिहड़ी आ उह मीडिया दे विच बोल सकदे, इह मुकाबला हुण इहदा रिजल्ट तां बाद च कढांगे दोनों चों फस्ट किहड़ा हुंदा, पर पब्लिक दी कचहरी दे विच इहनां दोनों नूं हुण मूंह दी खाणी पैणी, क्योंकि इस तरीके पंजाब दी जिहड़ी जनता साडी बड़ी समझदार इस तरीके झूठे ऐलान करके गलत फिगरां छाप के तुसीं पंजाब दी जनता नूं जिहड़ा उह गुमराह नहीं कर सकदे। ਕੋਈ ਕੁਐਸਚਨ ਤੁਹਾਡਾ ਹੋਵੇ ਤੇ ਦੱਸੋ। ਕਾਂਗਰਸ ਦੇ ਵਿੱਚ ਅੱਜ ਸਿੱਧੂ ਮੂਸੇਵਾਲਾ ਜੁਆਇਨ ਉਹਨਾਂ ਨੇ ਕੀਤਾ ਤੇ ਨਵਜੋਤ ਸਿੰਘ ਸਿੱਧੂ ਕਹਿ ਰਹੇ ਆ ਕਿ ਯੂਥ ਆਈਕਨ ਹੈ ਸਿੱਧੂ ਮੂਸੇਵਾਲਾ ਤੇ ਹੁਣ ਯੂਥ ਨੂੰ ਅੱਗੇ ਰਸਤਾ ਦਿਖਾਣਗੇ ਸਿੱਧੂ ਮੂਸੇਵਾਲਾ। ਦੇਖੋ ਗੱਲ ਇਹ ਹੈ ਕਿ ਪਹਿਲਾਂ ਵੀ ਦੋ ਸਿੱਧੂਆਂ ਦੀ ਨਹੀਂ ਬਣੀ, ਹੁਣ ਇੱਕ ਤਾਂ ਵੱਡੇ ਸਿੱਧੂ ਸਾਹਿਬ ਕੈਪਟਨ ਅਮਰਿੰਦਰ ਸਿੰਘ ਜੀ ਤਾਂ ਹੁਣ ਬਾਹਰ ਚਲੇ ਗਏ, ਹੁਣ ਦੂਜਾ ਸਿੱਧੂ ਆ ਗਿਆ, ਕੋਈ ਗੱਲ ਨਹੀਂ ਸਾਨੂੰ ਤਾਂ ਕੋਈ ਗੱਲ ਨਹੀਂ, ਕਿਸੇ ਨੇ ਕੋਈ ਕਿਸੇ ਦੀ ਪਾਰਟੀ 'ਚ ਆਉਣਾ ਨਹੀਂ, ਲੇਕਿਨ ਕੋਈ ਜ਼ਰੂਰ ਆਵੇ, ਪਰ ਹੁਣ ਇੱਕ ਮਿਆਨ 'ਚ ਦੋ ਤਲਵਾਰਾਂ ਰਹਿਣੀਆਂ ਨਹੀਂ, ਹੁਣ ਦੇਖਦੇ ਹਾਂ ਕੰਪੀਟੀਸ਼ਨ ਥੋੜ੍ਹੇ ਦਿਨਾਂ ਬਾਅਦ ਵੀ ਕਿਹੜਾ ਹੁਣ ਮੀਡੀਆ ਦੇ ਵਿੱਚ ਜ਼ਿਆਦਾ ਜਿਹੜੀ ਆ ਉਹ ਨੈਗੇਟਿਵ ਨਿਊਜ਼ ਗੈਦਰ ਕਰਦਾ ਜਾਂ ਉਹਨਾਂ ਦੇ ਸਮੇਂ 'ਚ ਦੇਖਾਂਗੇ। ਯੂਥ ਨੂੰ ਡਾਇਰੈਕਸ਼ਨ ਦਿਖਾ ਸਕਦੇ ਸਿੱਧੂ ਮੂਸੇਵਾਲਾ ਉਹ ਸ਼ਖਸ ਜਿਹਨਾਂ ਦੇ ਉੱਤੇ ਆਰਮਸ ਐਕਟ ਲੱਗੇ ਹੋਏ ਨੇ? ਦੇਖੋ ਮੈਂ ਤਾਂ ਕਹਿੰਦਾ ਵੀ ਤੁਸੀਂ ਇਹ ਹੁਣ ਜਾ ਕੇ ਕਾਂਗਰਸ ਦੇ ਜਿਹੜੇ ਦਿੱਲੀ ਵਾਲੇ ਜਿਹੜੀਆਂ ਦੋ ਫੋਟੋ ਤਿੰਨ ਉਹਨਾਂ ਨੂੰ ਪੁੱਛੋ ਨਾ, ਚਲੋ ਦੋ ਨੂੰ ਪੁੱਛੋ, ਤੀਜੇ ਦਿਨ ਤਾਂ ਵਿਚਾਰਿਆਂ ਨੇ ਕੀ ਦੱਸਣਾ। ਜਿਹੜੀਆਂ ਦੋ ਫੋਟੋ ਲੱਗੀਆਂ ਸੋਨੀਆ ਗਾਂਧੀ ਦੀ ਅਤੇ ਰਾਹੁਲ ਗਾਂਧੀ ਜੀ ਦੀ, ਉਹਨਾਂ ਨੂੰ ਪੁੱਛੋ ਨਾ ਵੀ ਇਹ ਜਿਹੜੀ ਕਿਹੜੀ ਕਾਂਗਰਸ ਹੈ ਅਤੇ ਕੀ ਤੁਸੀਂ ਇਹਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਪਾਸੇ ਲੈ ਕੇ ਜਾ ਰਹੇ ਹੋ। ਦੇਖੋ ਗੱਲ ਇਹ ਹੈ ਕਿ ਕੇਜਰੀਵਾਲ ਵੱਲੋਂ ਇੱਕ ਬਹੁਤ ਵੱਡਾ ਫਰਾਡ ਪੰਜਾਬ ਦੀ ਭੋਲੀ ਭਾਲੀ ਜਨਤਾ ਦੇ ਨਾਲ ਕੀਤਾ ਜਾ ਰਿਹਾ ਕਿ ਦੇਸ਼ ਦੀ ਕੈਪੀਟਲ ਜਿਹੜੀ ਹੈ ਉਹਦਾ ਮੁਕਾਬਲਾ ਸਰਹੱਦੀ ਜ਼ਿਲ੍ਹਿਆਂ ਦੇ ਪਿੰਡਾਂ ਦੇ ਨਾਲ, ਕੰਢੀ ਏਰੀਏ ਦੇ ਪਛੜੇ ਇਲਾਕਿਆਂ ਦੇ ਪਿੰਡਾਂ ਦੇ ਨਾਲ ਕਰਕੇ ਅਤੇ ਲੋਕਾਂ ਨੂੰ ਸਬਜ਼ ਬਾਗ ਝੂਠੇ ਦਿਖਾ ਕੇ ਅਤੇ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਇਹ ਕੋਈ ਟਾਈਮ ਨਹੀਂ ਹੈ ਜਿੱਦਣ ਕੇਜਰੀਵਾਲ ਜਾਂ ਕੇਜਰੀਵਾਲ ਦੀ ਟੀਮ ਟੀਵੀ 'ਤੇ ਇਹ ਵੀ ਇਸ਼ਤਿਹਾਰ ਦੇ ਦੇਵੇ ਵੀ ਲਾਲ ਕਿਲ੍ਹਾ ਵੀ ਕੇਜਰੀਵਾਲ ਨੇ ਬਣਾਇਆ ਸੀ, ਕੁਤਬ ਮੀਨਾਰ ਵੀ ਕੇਜਰੀਵਾਲ ਨੇ ਬਣਾਇਆ ਸੀ, ਦਿੱਲੀ ਦਾ ਹਵਾਈ ਅੱਡਾ ਵੀ ਕੇਜਰੀਵਾਲ ਸਾਹਿਬ ਨੇ ਪਹਿਲਾਂ ਹੀ ਬਣਾਤਾ ਸੀ, ਦਿੱਲੀ ਦਾ ਰੇਲਵੇ ਸਟੇਸ਼ਨ ਵੀ ਕੇਜਰੀਵਾਲ ਨੇ ਬਣਾਇਆ ਸੀ, ਆਲ ਇੰਡੀਆ ਇੰਸਟੀਚਿਊਟ ਆਫ ਮੈਡੀਕਲ ਸਾਇੰਸਿਸ ਵੀ ਕੇਜਰੀਵਾਲ ਨੇ ਬਣਾਈ ਸੀ, ਪਾਰਲੀਮੈਂਟ ਹਾਊਸ ਵੀ ਕੇਜਰੀਵਾਲ ਨੇ ਬਣਾਇਆ ਸੀ। ਇਹ ਕੋਈ ਦਿਨ ਦੂਰ ਨਹੀਂ ਹੈ, ਕਿਉਂਕਿ ਉਹਨੂੰ ਲੱਗਦਾ ਹੈ ਕਿ ਸ਼ਾਇਦ ਜੋ ਮੈਂ ਕਹਿ ਰਿਹਾ ਉਹ ਜਨਤਾ ਉਹਨੂੰ ਉਹਦੇ 'ਤੇ ਭਰੋਸਾ ਕਰ ਰਹੀ। ਇੱਕ ਰੈਵਨਿਊ ਸਰਪਲਸ ਸਟੇਟ ਜਿਹਦੀ ਮੈਕਸੀਮਮ ਫੰਡਿੰਗ ਜਿਹੜੀ ਹੈ ਉਹ ਗਵਰਨਮੈਂਟ ਆਫ ਇੰਡੀਆ ਦੀ ਹੈ, ਕਿਉਂਕਿ ਬਹੁਤਾ ਕੰਟਰੋਲ ਉੱਥੇ ਦਿੱਲੀ ਦੇ ਵਿੱਚ ਜਿਹੜੇ ਖਰਚੇ ਵਾਲੇ ਵਿਭਾਗ ਹੈ ਉਹਨਾਂ ਦਾ ਜਿਹੜਾ ਹੈ ਉਹ ਉੱਥੇ ਕੇਂਦਰ ਸਰਕਾਰ ਦਾ ਹੁੰਦਾ। ਕੇਜਰੀਵਾਲ ਦੀ ਜੇ ਮੈਂ ਪੰਜਾਬੀ 'ਚ ਕਹਾਂ ਤਾਂ ਜ਼ਿਆਦਾ ਡਿਊਟੀ ਦਿੱਲੀ 'ਚ ਝਾੜੂ ਮਾਰਦੀ ਹੈ ਕਿ ਉਹਨੂੰ ਸਾਫ਼ ਸਫਾਈ ਰੱਖਣਾ, ਸੜਕਾਂ ਮੇਨਟੇਨ ਕਰਨੀਆਂ, ਸੀਵਰੇਜ ਦਾ ਕਰਨਾ, ਚੋਣ ਨਿਸ਼ਾਨ ਵੀ ਉਹਦਾ ਝਾੜੂ ਹੈ, ਡਿਊਟੀ ਵੀ ਪ੍ਰੈਕਟੀਕਲੀ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ ਹੈ, ਇਨਫਰਾਸਟ੍ਰਕਚਰ ਉੱਥੇ ਆਲਰੇਡੀ ਡਿਵੈਲਪਡ ਹੈ। ਝਾੜੂ ਮਾਰਨ ਦੇ ਵਿੱਚ ਵੀ ਉਹ ਫੇਲ ਹੋਇਆ। ਪੋਲਿਊਸ਼ਨ ਦਾ ਜੇ ਮੁਕਾਬਲਾ ਤੁਸੀਂ ਦਿੱਲੀ ਦਾ ਅਤੇ ਬੰਬੇ ਦਾ ਕਰੋ, ਪੋਲਿਊਸ਼ਨ ਦਾ ਜੇ ਤੁਸੀਂ ਮੁਕਾਬਲਾ ਦਿੱਲੀ ਦਾ ਅਤੇ ਬੰਗਲੌਰ ਦਾ ਕਰੋ, ਅਤੇ ਉਹਦੇ ਵਿੱਚ ਕੇਜਰੀਵਾਲ ਦੀ ਸਰਕਾਰ ਜਿਹੜੀ ਹੈ ਝਾੜੂ ਮਾਰਨ ਦੇ ਵਿੱਚ ਬੁਰੀ ਤਰ੍ਹਾਂ ਫੇਲ ਹੋਈ। ਦੂਜਾ ਹੈਲਥ ਦੀ ਜ਼ਿੰਮੇਵਾਰੀ ਸੀ ਇਹਨਾਂ ਦੀ। ਕੋਵਿਡ ਦੇ ਵਿੱਚ ਦੇਸ਼ ਦੇ ਸਾਰੇ ਸੂਬਿਆਂ ਦੇ ਵਿੱਚੋਂ ਜੇ ਕਿਸੇ ਸੂਬੇ ਦੇ ਮੁੱਖ ਮੰਤਰੀ ਨੇ ਹੱਥ ਖੜੇ ਕੀਤੇ ਉਹ ਕੇਜਰੀਵਾਲ, ਜਿਹਨੇ ਲੋਕਾਂ ਨੂੰ ਕਹਿਤਾ ਸੀ ਵੀ ਆਪੋ ਆਪਣੇ ਸੂਬਿਆਂ ਨੂੰ ਚਲੇ ਜਾਓ। 3,000 ਕਿਲੋਮੀਟਰ ਲੋਕ ਪੈਦਲ ਚੱਲ ਕੇ ਗਏ ਆਪਣੀ ਜਾਨ ਬਚਾਉਣ ਵਾਸਤੇ ਦਿੱਲੀ ਦੇ ਵਿੱਚੋਂ ਕਿ ਇੱਥੇ ਪ੍ਰਬੰਧ ਕੋਈ ਨਹੀਂ ਆ, ਸਿਹਤ ਦਾ ਕੀ ਪ੍ਰਬੰਧ ਕਰਨਾ ਸੀ, ਆਕਸੀਜਨ ਦਾ ਕੀ ਪ੍ਰਬੰਧ ਕਰਨਾ ਸੀ, ਲੋਕਾਂ ਨੂੰ ਸ਼ਮਸ਼ਾਨ ਘਾਟ ਦੇ ਵਿੱਚ
सत्कार दे नाल अपना जिहड़े परिवार दे मैंबर नूं विदा करन वास्ते भी जगह जिहड़ी है नहीं मिली। इह इहदी कारगुजारी सी मुख्यमंत्री दी। हुण तुसीं इक रेवन्यू सरपलस स्टेट जिथे देश दीआं सारीआं फर्मां दे ऑफिस ने जिहदी बहुत वड्डी आमदन है और जिहदे बड़े सीमित खर्चे है जिहनूं एड्डी वड्डी सपोर्ट गवर्नमेंट ऑफ इंडिया दी हुंदी है और जी हर गल नूं तुसीं कंपेयर करोगे पंजाब दे इक सूबे नाल। मैं फिर केजरीवाल नूं कहिंदा जे इदां कंपेयर करना तो पंजाब दे विच 19,500 स्कूल ने, पहले मैंने 19,500 गिना दिल्ली च। चल जो फिर कंपेयर ही करना फिर सीधे तरीके कर, तुसीं उत्थे 1500 स्कूल बना के बैठे हो भी 70-75 साल च, असीं 19,500 बनाए पंजाब दे, तो लिया फिर सानू गिनती कराओ, पहले तो गिनती कर लो किहड़ा चंगा किहड़ा माड़ा बाद च देखदे। पंजाब दे विच भी शहर दे स्कूल दे विच ते पिंड दे स्कूल दे विच दिन रात दा अंतर हुंदा। मैं एजुकेशन मिनिस्टर रहा खुद, शहरों से स्कूल चलाना पंजाब भी कोई दिक्कत नहीं, सरकारी स्कूल कोई माड़ा नहीं है। 10 मैरिटोरियस स्कूल बनाए से असी, जिते 100% फ्री एजुकेशन सी, 100% फ्री खाना सी, 100% फ्री रहायश सी, एक पैसे का किताबों का खर्चा नहीं, एक्सट्रा कोचिंग भी गवर्नमेंट एक्सट्रा टीचर रख के देती सी। दिल्ली चेक दिखा देवे मैनूं केजरीवाल, सरहदी जिले च कंडी एरिए 10 बच्चों पिछे भी स्कूल चलाना पैंदा क्योंकि दूजा पिंड बहुत दूर हुंदा, बच्चे जा नहीं सकते। ਜਦੋਂ 10 ਬੱਚਿਆਂ ਵਾਸਤੇ ਸਕੂਲ ਚਲਾਉਣਾ ਪੈਂਦਾ, 20 ਬੱਚਿਆਂ ਵਾਸਤੇ ਸਕੂਲ ਚਲਾਉਣਾ ਪੈਂਦਾ, ਉੱਥੇ ਟੀਚਰ ਜਾ ਕੇ ਕੋਈ ਰਾਜ਼ੀ ਨਹੀਂ ਹੈ, ਇੰਨੇ ਮੁਸ਼ਕਲ ਉੱਥੇ ਪਹੁੰਚਾ, ਉੱਥੇ ਸਕੂਲ ਚਲਾਉਣ ਵਾਸਤੇ ਬੜੇ ਰਿਸੋਰਸਿਸ ਤੁਹਾਡੇ ਵੇਸਟ ਹੁੰਦੇ, ਮੈਨ ਪਾਵਰ ਤੁਹਾਡੀ ਵੇਸਟ ਹੁੰਦੀ ਹੈ, 15 ਬੱਚਿਆਂ ਪਿੱਛੇ ਤੁਹਾਨੂੰ 6-6 ਟੀਚਰ ਦੇਣੇ ਪੈਂਦੇ। ਦਿੱਲੀ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਸ਼ਹਿਰ ਦੇ ਵਿੱਚ ਨਾ ਬੱਚਿਆਂ ਦੀ ਕਮੀ ਹੁੰਦੀ ਹੈ ਅਤੇ ਮੈਨ ਪਾਵਰ ਤੁਹਾਡੀ ਵੇਸਟ ਨਹੀਂ ਹੁੰਦੀ, ਤੁਹਾਡਾ ਕੰਪੈਰੇਟਿਵਲੀ ਖਰਚਾ ਸਕੂਲ ਚਲਾਉਣ 'ਤੇ ਘੱਟ ਆਉਂਦਾ, ਤੁਹਾਨੂੰ ਬਹੁਤ ਫਾਇਦਾ ਰਹਿੰਦਾ। इस करके तुसी भोली भाली जनता नूं जे इदां कंपैरिजन करोगे फिर दिल्ली दे विच, ये तो हुंदा जिवें शहर च कोई अमीर रिश्तेदार रहिंदा होए ना, वह पिंड वालों दा मजाक जट आउंदा रहिंदा वी आपको तो मालूम ही नहीं है कैसे पैसा कमाया जाता, उहनूं पता इत्थे दिहाड़ी करके कमाउणी, हुण पता लगदा। ये उस तरह का मजाक पंजाबियों दे नाल कर रहा जिदा हंकारिया होया कोई रिश्तेदार वड्डे शहर च बैठा ना जां बाहरले देश च बैठा, सारिआं नूं मूर्ख दसदा हुंदा वी नहीं आपको तो मालूम ही नहीं है जिंदगी में कैसे अगे बढ़ा जाता, लेकिन हलवा के 2 एकड़ चो किवें अगे जाया जांदा इह उहनूं नहीं पता हुंदा इस गल दा। इस करके इह कोझे मजाक कर रहा लोकां नूं कि बजट दिल्ली दा ते उहनूं जा के अटारी दे विच खड़ के वाघा बार्डर ते जां इधर पठानकोट तों अगे पिंडां च जा के उत्थे लोकां नूं सब्ज़ बाग दिखाउणे कि हमने तो दिल्ली में ये कर दिया, कुछ नहीं कीता इहने दिल्ली च। पंजाब दा मेरे टाइम दा गुड गवर्नेंस इंडैक्स दा पढ़ लो, पंजाब दिल्ली नालों अगे सी, देश के विचों असी सैकंड सी, कढ के देख लो हुणे गवर्नेंस गुड गवर्नेंस इंडैक्स दा, मेरा नहीं है डाटा, गवर्नमेंट ऑफ इंडिया दा डाटा। डॉक्टर साहब एक चिमना साहब बड़ी डॉक्टर साहब एक केजरीवाल साहब आ रहे हैं और वो बराबर ये मैसेज दे रहे हैं कि फ्री ऑलमोस्ट सारी चीजें एजुकेशन हेल्थ सारा कुछ वो फ्री कर दो। देखो गल ये है बेसिक जिहड़ी इशू हुंदा राजनीति चो क्रेडिबिलिटी है, तुसी जो भी कह रहे हो मैनू उस गल ते कोई इतराज नहीं, केजरीवाल जो भी कह रहा भी केजरीवाल ते कुछ कही जावे मैनू उस ते गल नहीं, डिलीवर कौन करूगा, लीडरशिप, जिहड़ी लीडरशिप तुसी पंजाब दे विच दित्ती, भी तुहाडे MLA लोकां ने बनाई, 11 अज दी तरीक च कांग्रेस च बैठे है, 12वें एक दिन मुख्यमंत्री दी गड्डी च बैठे सी, पता नहीं गए कि नहीं गए, मैं गलत नहीं कमेंट करदा, 11 तां चले गए, 117 ਤੁਸੀਂ ਕੈਂਡੀਡੇਟ ਦਿੱਤੇ ਸੀ, 67 ਬੰਦੇ ਇਸ ਵੇਲੇ ਆਮ ਆਦਮੀ ਪਾਰਟੀ ਛੱਡ ਚੁੱਕੇ ਆ, 4 ਤੁਸੀਂ MP ਦਿੱਤੇ ਸੀ, 3 ਆਮ ਆਦਮੀ ਪਾਰਟੀ ਛੱਡ ਚੁੱਕੇ ਆ, ਵੈਰੀ ਦੀ ਕ੍ਰੈਡੀਬਿਲਟੀ ਕਿਹਦੇ 'ਤੇ ਇਤਬਾਰ ਕਰੋਗੇ? ਅੱਜ ਤੁਸੀਂ ਅੱਗੋਂ ਕਹਿ ਰਹੇ ਹੋ ਕਿੱਥੋਂ ਤੁਸੀਂ ਇੱਦਾਂ ਦੇ ਦਰਵੇਸ਼ ਸਿਆਸਤਦਾਨ ਲਿਆ ਕੇ ਪੰਜਾਬ ਨੂੰ ਦੇ ਰਹੇ, ਦੱਸੋ ਨਾ, ਆਫਟਰ ਆਲ ਡਿਲੀਵਰ ਕੌਣ ਕਰੂਗਾ? ਮੈਂ ਕਹਿੰਦਾ ਡਿਲੀਵਰ ਤਾਂ MLA ਕਰਨਗੇ ਨਾ, ਸਰਕਾਰ MLA ਦੀ ਹੁੰਦੀ ਹੈ। ਤੁਸੀਂ 117 ਕੈਂਡੀਡੇਟ ਬਣਾਏ, 67 ਇਹਨਾਂ ਦੇ ਆਪਣੀ ਪਾਰਟੀ ਦੇ ਲੀਡਰ ਸੀ, 67 ਸਾਡੇ ਕੈਂਡੀਡੇਟ ਜਿਹੜੇ ਪਿਛਲੀ ਇਲੈਕਸ਼ਨ ਦੇ ਸੀ ਉਹ ਦੂਜੀਆਂ ਪਾਰਟੀਆਂ ਜਾ ਚੁੱਕੇ ਆ, 4 MP ਬਣਾਏ ਸੀ, 3 ਜਾ ਚੁੱਕੇ ਆ, 20 MLA ਬਣਾਏ ਸੀ, 11 ਜਾ ਚੁੱਕੇ ਆ, ਅਤੇ ਆਹ ਜਿਹੜੀ ਤੁਸੀਂ ਪੰਡ ਝੂਠਦੀ ਹੈ ਇਹ ਕਿਹਦੇ ਸਿਰ 'ਤੇ ਰੱਖੋਗੇ? ਫਿਰ ਇਹ ਜਨਤਾ ਨੂੰ ਹੁਣ ਸਮਝ ਲੱਗ ਗਈ, ਉਦੋਂ ਪਿਛਲੀ ਵਾਰੀ ਲੋਕਾਂ ਨੂੰ ਲੱਗਦਾ ਸੀ ਕਿ ਪਤਾ ਨਹੀਂ ਕੀ ਹੈਗਾ, ਕੋਈ ਸਹੁ ਨਹੀਂ ਇਹਨਾਂ ਨੇ ਜਿਹੜੀ ਖਾਧੀ ਨਹੀਂ, ਜਿਹੜੇ ਮੁਕਰੇ ਨਹੀਂ, ਕਦੀ ਬੱਚਿਆਂ ਦੀ ਸਹੁੰ ਖਾ ਲਓ, ਕਦੀ ਲੋਕਾਂ ਨੂੰ ਉੱਦਾਂ ਖੜ ਕੇ ਯਕੀਨ ਦਵਾ ਦਿਓ ਬਾਅਦ 'ਚ ਮੁੱਕਰ ਜਾਓ, ਕਦੀ ਇਲੈਕਸ਼ਨ ਲੜਨੀ ਹੈ ਮਾਂ ਦੇ ਸਿਰ 'ਤੇ ਹੱਥ ਰੱਖ ਕੇ ਕਹੋ ਮੈਂ ਸ਼ਰਾਬ ਨਹੀਂ ਪੀਊਂਗਾ ਬਾਅਦ 'ਚ ਮੁੱਕਰ ਜਾਓ,
ਹੁਣ ਕਿਹੜੇ ਤੇ ਇਤਬਾਰ ਕਰਨਗੇ ਲੋਕੀ? ਕ੍ਰੈਡੀਬਿਲਟੀ ਤੋਂ ਬਿਨਾਂ ਜਨਤਾ ਤੁਸੀਂ ਨਾਲ ਨਹੀਂ ਮੈਨੂੰ ਕਰ ਸਕਦੇ। ਅੱਜ ਜਿੰਨੀਆਂ ਸਕੀਮਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ ਹੋਈਆਂ, 1997 ਦੀ ਪੰਜਾਬ ਦੇ ਵਿੱਚ ਟਿਊਬਵੈਲਾਂ ਦੀ ਬਿਜਲੀ ਮਾਫ਼ ਹੈ, 200 ਯੂਨਿਟ ਦਲਿਤ ਭਰਾਵਾਂ ਦੇ ਘਰਾਂ ਦੀ ਮਾਫ਼ ਹੈ 1997 ਦੀ, 24 ਸਾਲ ਹੋ ਗਏ, ਅਗਲੇ ਸਾਲ ਸਿਲਵਰ ਜੁਬਲੀ ਹੈ। ਬਾਦਲ ਸਾਹਿਬ ਨੇ ਸਹੁੰ ਖਾਧੀ ਸੀ, ਪਰ ਇੱਕ ਅੱਛੀ ਸਕੀਮ ਸੀ, ਲੋਕਾਂ ਦੀ ਲੋੜ ਦੇ ਮੁਤਾਬਕ ਬਣਾਈ ਸੀ, ਅੱਜ ਤੱਕ ਚੱਲ ਰਹੀ ਹੈ। ਆਟਾ ਦਾਲ ਸਕੀਮ ਨੂੰ ਚੱਲਦਿਆਂ ਨੂੰ 20 ਸਾਲ ਹੋ ਚੁੱਕੇ, ਸਾਡੇ ਤੋਂ ਬਾਅਦ ਦੇਸ਼ ਦੇ ਵਿੱਚ ਲਾਗੂ ਹੋਈ, ਕੋਈ ਅਸੀਂ ਕਸਮ ਖਾਧੀ ਸੀ? ਪਰ ਅੱਛਾ ਸੋਚ ਕੇ ਲੋਕਾਂ ਦੀ ਲੋੜ ਦੇ ਮੁਤਾਬਕ ਸਕੀਮ ਬਣਾਈ ਸੀ, ਚੰਗੀ ਇੰਟੈਂਸ਼ਨ ਨਾਲ ਬਣਾਈ ਸੀ, ਅੱਜ ਤੱਕ ਦੇਖੋ ਉਸੇ ਤਰ੍ਹਾਂ ਸਕੀਮ ਚੱਲਦੀ ਪਈ ਹੈ। ਸ਼ਗਨ ਸਕੀਮ ਬਣਾਈ ਸੀ, ਕਿਸੇ ਦੇਸ਼ ਦੇ ਵਿੱਚ ਕਿਸੇ ਕੋਲ ਸਕੀਮ ਨਹੀਂ ਸੀ। ਬਾਦਲ ਸਾਹਿਬ ਨੇ 5100 ਤੋਂ ਸ਼ੁਰੂ ਕੀਤੀ ਸੀ, ਹੁਣ 15000 ਤੇ ਪਹੁੰਚ ਗਈ। ਨਾ ਅਸੀਂ ਕੋਈ ਸਹੁੰ ਖਾਧੀ ਸੀ, ਨਾ ਅਸੀਂ ਕੋਈ ਹੋਰ ਕੀਤਾ ਸੀ, ਨਾ ਕਦੀ ਘਰਾਂ ਜਾ ਕੇ ਫਾਰਮ ਭਰਾਇਆ ਸੀ। ਜੋ ਰੂਲਸ ਬਣਾਏ ਸੀ ਅੱਛੇ ਬਣਾਏ ਸੀ, ਹੁਣ ਤੱਕ ਸਕੀਮਾਂ ਚੱਲਦੀਆਂ। ਸਾਈਕਲ ਬੱਚਿਆਂ ਨੂੰ ਦੇਣ ਦੀ ਬਣਾਈ ਸੀ, ਬੜੀ ਕਾਮਯਾਬ ਹੋਈ, ਬੱਚਿਆਂ ਦੀ ਹਾਜ਼ਰੀ ਸਕੂਲਾਂ 'ਚ ਵਧੀ, ਕਦੀ ਕਸਮ ਨਹੀਂ ਚੁੱਕੀ, ਕਦੀ ਫਾਰਮ ਨਹੀਂ ਭਰਾਇਆ ਸੀ ਕਿਸੇ ਕੋਲ। ਦੇਖਣ ਇੱਕ ਕ੍ਰੈਡੀਬਿਲਟੀ ਹੈ ਕਿ ਜੋ ਕਿਹਾ ਸੀ ਉਹ ਕੀਤਾ, ਹੁਣ ਉਹ ਕਿੱਥੇ ਆ ਚੀਜ਼ਾਂ? ਆਹ ਜਿਹੜਾ ਮੈਂ ਪੁੱਛਦਾ ਪਿਆ, ਹੁਣ ਤਾਂ ਸਹੁੰ ਚੁੱਕਣ ਦੀਆਂ ਡੇਟਾ ਪਾ ਕੇ ਅਤੇ ਮੁੱਕਣ ਲੱਗ ਗਏ। ਇਸ ਕਰਕੇ ਕ੍ਰੈਡੀਬਿਲਟੀ ਤੋਂ ਬਿਨਾਂ ਕੋਈ ਚੀਜ਼ ਨਹੀਂ ਹੋ ਸਕਦੀ। ਦੇਖੋ ਬੜੇ ਅਨਡੈਮੋਕ੍ਰੈਟਿਕ ਕੰਮ ਦੇਸ਼ ਦੇ ਵਿੱਚ ਹੋ ਰਿਹਾ, ਦੂਜੇ ਸੂਬਿਆਂ 'ਚ ਵੀ ਹੋਏ, ਹੁਣ ਨਹੀਂ ਸ਼ੁਰੂ ਹੋਇਆ। ਵੈਸਟ ਬੰਗਾਲ ਨੇ ਬੜੀ ਸਖਤੀ ਦੇ ਨਾਲ ਇਸ ਚੀਜ਼ ਦਾ ਮੁਕਾਬਲਾ ਕੀਤਾ। ਇਸ ਕਰਕੇ ਸਾਡੇ ਵੀ ਦਿੱਲੀ ਦੇ ਵਿੱਚ ਹਾਊਸ ਦੇ ਮੈਂਬਰਾਂ ਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ 11 ਕੇਸ ਪਹਿਲਾਂ ਮੈਂਬਰਾਂ 'ਤੇ ਹੋ ਚੁੱਕੇ। ਕਿੰਨੀ ਦੇਰ ਦੀ ਸੰਗਤ ਦਾ ਫੈਸਲਾ ਆਇਆ ਹੋਇਆ, ਹਾਊਸ ਨੂੰ ਇਕੱਠੇ ਅਸੈਂਬਲਡ ਹੋ ਕੇ ਆਪਣਾ ਨੇਤਾ ਚੁਣਨ ਦੀ ਆਗਿਆ ਨਹੀਂ ਦਿੱਤੀ ਗਈ। ਇਸ ਕਰਕੇ ਬੇਹੱਦ ਪ੍ਰੈਸ਼ਰ ਪਾਏ ਜਾ ਰਹੇ ਆ, ਪਰ ਕੋਈ ਨਹੀਂ, ਕਿਤੇ ਨਾ ਕਿਤੇ ਕੋਈ ਇਸ ਕੰਮ ਕਰ ਜਾਂਦਾ ਪ੍ਰੈਸ਼ਰ ਨੂੰ। ਸਾਰੇ ਮੈਂਬਰ ਸਾਡੇ ਉੱਥੇ ਅੱਜ ਵੀ ਚਟਾਨ ਅੱਗੋਂ ਖੜ੍ਹੇ ਆ। ਇਸ ਕਰਕੇ ਚੀਜ਼ਾਂ ਕੋਈ ਪ੍ਰੈਕਟੀਕਲੀ ਗਰਾਊਂਡ ਦੇ ਉੱਤੇ ਬਹੁਤਾ ਫਰਕ ਨਹੀਂ ਪਾਉਂਦੀਆਂ। ਇਹਦੇ ਨਾਲ ਰਾਦਰ ਬਾਕੀ ਕੇਡਰ ਜਿਹੜਾ ਉਹ ਹੋਰ ਤਗੜਾ ਹੁੰਦਾ ਇਹਨਾਂ ਗੱਲਾਂ ਦੇ ਵਿੱਚ। ਜਦੋਂ ਸਾਡੇ ਕੇਡਰ ਦੀ ਤਾਂ ਖਾਸੀਅਤ ਹੈ ਕਿ ਜਦੋਂ ਕੋਈ ਜਬਰ ਜ਼ੁਲਮ ਕਰਨ ਦੀ ਕੋਸ਼ਿਸ਼ ਕਰਦਾ, ਅਸੀਂ ਗੁਰੂਆਂ ਦੀ ਫਿਲੋਸਫੀ ਦੇ ਉੱਤੇ ਚੱਲਦੇ ਹਾਂ, ਭੈ ਕਾਹੂੰ ਕੋ ਦੇਤਨਾ ਨਾ ਪੈ ਮੰਨਤਾ। ਇਸ ਕਰਕੇ ਇਹ ਚੀਜ਼ਾਂ ਡਰਾ ਨਹੀਂ ਸਕਦੀਆਂ, ਤੁਹਾਡੇ ਸਾਹਮਣੇ ਆ, ਪਾਰਟੀ ਤਕੜੀ ਹੋ ਕੇ ਮਰਚ ਹੋਏ। ਪਹਿਲਾਂ ਗੱਲ ਸੁਣੋ, ਮੈਂ ਪ੍ਰੈਸ ਵਾਲੇ ਨਾਰਾਜ਼ ਨਾ ਕਰ ਦਿਓ, ਮੈਂ ਨੀ ਕਹਿੰਦਾ ਨਾ ਦਿਓ। 237 ਕਰੋੜ ਰੁਪਇਆ ਤੁਸੀਂ ਖਰਚ ਕੀਤਾ, ਔਰ ਕੈਗ ਕੈਗ ਦੀ ਜਿਹੜੀ ਰਿਪੋਰਟ ਆ ਉਹਨੇ ਤੁਹਾਡੇ ਉਸ ਤੇ ਓਬਜੈਕਸ਼ਨ ਵੀ ਲਗਾਇਆ ਹੋਇਆ। ਦੇਖੋ ਬੰਦੇ, ਇੱਕ ਪਰਟੀਕੁਲਰ ਕੇਸ ਹੈ ਕਿਸ ਡਿਪਾਰਟਮੈਂਟ ਦਾ, ਹੁਣ ਤੁਸੀਂ ਵੇਗ ਕੁਐਸਚਨ ਪੁੱਛ ਦਿੱਤਾ। ਮੈਂ ਕੈਗ ਦੀ ਨਾ ਰਿਪੋਰਟ ਦੇਖੀ ਹੈ, ਨਾ ਮੈਨੂੰ ਇਹ ਪਤਾ ਕਿ ਕਿਸ ਡਿਪਾਰਟਮੈਂਟ ਦਾ ਕਦੋਂ ਦਾ। ਨਹੀਂ, ਮੈਂ ਕਹਿੰਦਾ ਮੈਂ ਕਹਿੰਦਾ ਨਾ, ਕੋਈ ਕਿਸ ਪਰਟੀਕੁਲਰ ਕੇਸ ਹੈ, ਕੀ ਓਬਜੈਕਸ਼ਨ ਹੈ? ਓਬਜੈਕਸ਼ਨ ਕੋਈ ਟੈਕਨੀਕਲ ਓਬਜੈਕਸ਼ਨ ਹੈ ਕਿ ਕਿਸ ਗੱਲ ਦੇ ਉੱਤੇ ਓਬਜੈਕਸ਼ਨ ਹੈ? ਇਸ ਤਰ੍ਹਾਂ ਦਾ ਓਬਜੈਕਸ਼ਨ ਕਦੇ ਨਹੀਂ ਹੋਇਆ ਜਿੱਦਾਂ ਦਾ ਕੇਜਰੀਵਾਲ ਦੇ ਉੱਤੇ ਸੁਪਰੀਮ ਕੋਰਟ ਨੇ ਕਮੈਂਟ ਕੀਤਾ ਵੀ ਸਾਨੂੰ ਤੁਹਾਡੇ ਇਨਵੈਸਟੀਗੇਸ਼ਨ ਕਰਨੀ ਪੈਣੀ ਹੈ, ਤੁਹਾਡੇ ਕਲੇਮਸ ਦੀ, ਕਿ ਤੁਸੀਂ ਇਸ਼ਤਿਹਾਰ ਦੇ ਉੱਤੇ ਵਧਾ ਚੜਾ ਕੇ ਦੇ ਕੇ ਗਲਤ ਕਲੇਮ ਕਰ ਰਹੇ ਹੋ ਗਵਰਨਮੈਂਟ ਪੈਸੇ ਦੇ ਉੱਤੇ। ਇਸ ਤਰ੍ਹਾਂ ਦਾ ਕੰਮ ਅੱਜ ਤੱਕ ਕਦੇ ਸਾਡੇ ਨਾਲ ਨਹੀਂ ਹੋਇਆ। ਬਾਕੀ ਕਿਸੇ ਨੇ ਕੋਈ ਟੈਕਨੀਕਲੀ ਮਨਜ਼ੂਰੀ ਨਹੀਂ ਲਈ, ਬਜਟ ਦੀ ਦੂਜੀ ਅਪਰੂਵਲ ਨਹੀਂ ਲਈ, ਕਿਸੇ ਦਾ ਕੋਈ ਓਬਜੈਕਸ਼ਨ ਹੈ, ਕੀ ਹੈ, ਕੋਈ ਕੋਟੇਸ਼ਨ ਦੇ ਉੱਤੇ ਹੈ, ਉਹ ਮੈਂ ਕਹਿ ਨਹੀਂ ਸਕਦਾ। ਉਹ ਤਾਂ ਕੰਸਰਨ ਡਿਪਾਰਟਮੈਂਟ ਜਾਂ ਕੰਸਰਨ ਮਿਨਿਸਟਰ ਤੋਂ ਤੁਸੀਂ ਪੁੱਛ ਲਓ, ਕਿਉਂਕਿ ਮੈਂ ਤਾਂ ਬੜੇ ਸਾਲ ਹੋ ਗਏ ਰਾਜ ਭਾਗ ਤੋਂ ਬਾਹਰ ਹਾਂ। ਕੰਸਰਨ ਮਿਨਿਸਟਰ ਤੋਂ ਪੁੱਛ ਲਓ, ਸ਼ਾਇਦ ਉਹਨਾਂ ਨੂੰ ਜ਼ਬਾਨੀ ਯਾਦ ਹੋਵੇ ਵੀ ਕਿਹੜਾ ਤੁਸੀਂ ਇਸ਼ੂ ਕਰਦੇ। ਸਰ ਥੋੜ੍ਹਾ ਹਿੰਦੀ ਮੈਂ ਬਤਾ ਦਾਂਗਾ ਕਿ ਜਿਸ ਤਰ੍ਹਾਂ ਮੁੱਖ ਮੰਤਰੀ ਕੇ ਦਾਅਵੇ ਤੇ ਕੱਲ ਜਿਸ ਤਰ੍ਹਾਂ ਸੇ ਕਹਿ ਰਹੇ ਨੇ ਕਾਫੀ ਕੁਛ ਕੀ ਪੰਜਾਬ ਦਾ ਆਪਣੇ ਸਵਾਲ ਦੇ ਨਿਸ਼ਾਨ ਖੜਾ। ਨਹੀਂ, ਹਿੰਦੀ ਮੈਂ ਯਹੀ ਕਹਿ ਸਕਤਾ ਹੂੰ ਕਿ ਮੁੱਖ ਮੰਤਰੀ ਕਿਸੀ ਵੀ ਭਾਸ਼ਾ ਮੈਂ ਬੋਲਤਾ ਹੈ ਤੋ ਝੂਠ ਬੋਲ ਰਹਾ। ਹਿੰਦੀ ਮੈਂ ਵੀ ਝੂਠ ਬੋਲਤਾ, ਇੰਗਲਿਸ਼ ਮੈਂ ਤੋ ਕਮ ਬੋਲਤੇ ਹੈ, ਲੇਕਿਨ ਬੋਲਤੇ ਹੈ ਤੋ ਵੋ ਵੀ ਝੂਠ ਬੋਲਤੇ ਹੈ, ਝੂਠਾ ਐਲਾਨ ਕਰਤੇ ਹੈ। ਤੋ ਪੰਜਾਬੀ ਮੈਂ ਤੋ ਸਾਰੇ ਝੂਠ ਬੋਲਤੇ ਹੈ, ਕਿਉਂਕਿ ਉਹ ਇਜ਼ਲੀ ਬੋਲਤੇ ਹੈ। ਤੋ ਇਸ ਤਰੀਕੇ ਸੇ ਸਟੇਟ ਜੋ ਹੈ ਵੋ ਕਾਮ ਨਹੀਂ ਕਰ ਸਕਤੇ। ਯੇ ਜਿਤਨੇ ਕਲੇਮਸ ਉਨ ਕੀਏ ਹੈ, ਇਸ ਦੀਜ ਆਰ ਆਲ ਫੇਕ ਅਨਾਊਂਸਮੈਂਟਸ। ਪ੍ਰੈਕਟੀਕਲੀ ਇਨ ਰਿਐਲਿਟੀ ਇੱਕ ਵੀ ਚੀਜ਼ ਨੀਚੇ ਇੰਪਲੀਮੈਂਟ ਨਹੀਂ ਹੋ ਰਹੀ। ਤੋ ਆਪ ਪਬਲਿਕ ਮਨੀ ਕੋ, ਟੈਕਸ ਪੇਸ ਮਨੀ ਕੋ ਕਰੋੜੋਂ ਰੁਪਏ ਕੇ ਇਸ਼ਤਿਹਾਰ ਦੇ ਕੇ ਲੋਕੋ ਕੋ ਮਿਸਲੀਡ ਕਰਨੇ ਕੀ ਕੋਸ਼ਿਸ਼ ਕਰ ਰਹੇ ਹੈ। ਵੋ ਚੀਜ਼ੇ ਆਪ ਕਹਿ ਰਹੇ ਹੈ ਜੋ ਗਰਾਊਂਡ ਪੇ ਬਿਲਕੁਲ ਨਹੀਂ ਹੋਈ। ਤੋ ਯੇ ਸਾਰੀ
चीजें जो है ये जनता इन चीजों का हिसाब जो है आगे इलेक्शन में मांगे। सिद्धू मूसे वाले नाम ही गायक बताया जाता है पंजाबी का, आज कांग्रेस पार्टी ज्वाइन करते हैं नवजोत सिंह सिद्धू भी बकायदा होते हैं मुख्यमंत्री के साथ, वो कहीं ना कहीं यूथ आइकॉन की बात करते हैं, जबकि वो एक वेपन कल्चर वाले हैं जो प्रमोट करते दिखाई देते हैं अपने गानों में, यूथ आइकॉन बोलना और उनके ज्वाइनिंग को किस तरह से देख रहे होगा? ये तो मैं पूछता हूँ कि जिन लोगों ने ज्वाइन करवाया बेटर है आप उनसे पूछिए, जो दूसरों के मामले में जब क्वेश्चन पूछा गया सिद्धू साहब से तो मुझे बताया गया कि वो फिर जवाब देने से बिना ही भाग गए प्रेस कॉन्फ्रेंस छोड़ के, तो अपने आप में ही उनका जवाब आ गया कि जो चीजें आप कहते हो दूसरों के बारे में कि किसी के अगेंस्ट केस है, अभी तो केस भी नहीं है, आप एक गलत धारणा बनाने की कोशिश कर रहे हो हमारे लीडर्स के बारे में, तो जिनके अगेंस्ट केसेस है उनको आप पार्टी में ला के तो यूथ के आइकॉन बता रहे हो, तो आपकी कहनी और कथनी में कितना फर्क है ये तो सिद्धू साहब से पूछिए। आपने अरविंद केजरीवाल की जो फ्रीक्वेंटली विजिट है उनके हर दो दिन बाद पंजाब में आना, बड़े बड़े दावे करना, घोषणाएं करना, उसमें भी कहीं ना कहीं आपने कटाक्ष किया? नहीं, केजरीवाल साहब का मैं पहले भी डिटेल में बता चुका हूँ कि एक बहुत बड़ा फ्रॉड है कि नेशनल कैपिटल सिटी दिल्ली को सरहदी जिलों के गाँव से कंपेयर करना, कंडी एरिया के मुश्किल हालात वाले गाँव से कंपेयर करना, लोगों को ये नहीं बताते कि दिल्ली का बजट कितना और दिल्ली को गवर्नमेंट ऑफ इंडिया की कितनी सपोर्ट रहती है, कितना पैसा गवर्नमेंट ऑफ इंडिया का, कितने डिपार्टमेंट गवर्नमेंट ऑफ इंडिया जो है खुद उनको सपोर्ट करती है, तो ये चीज लोगों को ना बता के एक शहर के जो है उसको आप गांव के साथ यहाँ के मुश्किल हालातों को नजरअंदाज करके बड़े बड़े लोगों को गुमराह करने की कोशिश करते हो, तो ये मैं समझता हूँ पॉलिटिकली उनको देखना चाहिए, लोगों के ऊपर तर्स करना चाहिए, आप उनके भोलेपन का नजायज फायदा उठा रहे हो, आप ये नहीं बताते कि दिल्ली की आमदनी कितनी है, आप ये नहीं बताते कि शहर में स्कूल चलाने में और देहात में कंडी एरिया में बॉर्डर एरिया में स्कूल चलाने में कितनी दिक्कत होती है, जो चीजें आपने को कंपेयर करना है दिल्ली को तो बंगलोर से कीजिए, बॉम्बे से कीजिए, वहां की पोल्यूशन से कीजिए, आपका काम तो शहर को साफ सुथरा रखना, इसके ज्यादा तो आपकी ड्यूटी नहीं है, वहां आप मिजरेबली फेल हुए। अगर केजरीवाल साहब को जो हेल्थ की जो है वो हालत कोविड में क्या हुई थी, एक ही मुख्यमंत्री ने हाथ खड़े किए थे वो केजरीवाल था, तो अब आके यहां आप सपने बेच रहे हो, वहां आपकी मोहल्ला क्लिनिक का क्या हाल हुआ सारी दुनिया को अब मालूम पड़ गया, तो ये झूठे क्लेम जो है एक तो कंपेरिजन जो है उसके उसमें कोई तर्क होना चाहिए कि किस चीज को आप कंपेयर कर रहे हैं, क्या दिल्ली का बजट यहां लाके खर्च कर सकते हो? ये तो है कि आप दिल्ली का पैसा खर्च के इश्तेहार झूठा लगा सकते हो यहां लोगों को गुमराह करने के लिए, लेकिन दिल्ली का पैसा तो दिल्ली में रहेगा, तो आप दिल्ली का पैसा बता रहे हो और यहां का सलूशन बता रहे हो, दोनों चीजों में बहुत फर्क है। ठीक है जी, थैंक यू जी, थैंक यू। पंजाब के माननीय मुख्यमंत्री सरदार चरणजीत सिंह चन्नी साहब या सरदार एलानजीत सिंह उर्फ विश्वासजीत सिंह, उन्होंने लंबी चौड़ी जिहड़ी है प्रेस कॉन्फ्रेंस की सी, अज सारिया ही अखबारों के विच उन्हां दे जिहड़े इश्तिहार है वो पूरे पूरे सफे दे सारिया अंग्रेजी हिंदी पंजाबी सारिया अखबारों के विच उन्हां दे जिहड़े इश्तिहार है वो अज छपे है। पहला तो मैं हैरान सी कि इश्तिहार दे उत्ते जिवें किसी दे भोग दे उत्ते जाईदा ना तो दो डेटा पाईया होंदियां भी इन्नी नूं आए तो इन्नी नूं चले गए, इहदे थले भी दो डेटा पाईया होईयां, सहुं चुक्कण दी मिति 20 सितंबर 2021 तों